कि गुरु साहब जी ने जल पंथ की साजना की है उस टाइम महाराज सच्चे पातशाह जी ने अमृत का बाटा गुरसिखा छका के सावधान करके फिर उन्होंने पांच के जथियां वंडिया गुरबाणी पढ़ा के गुरमुरियादा उन्होंने हिरदे दृढ़ करा के पांच की स्थापना करके फिर मुल्कों भेजा है। पृथ्वी गुरु साहब जी के वे वे धाम श्री अमृतसर अकाल पुंगे होर पटना साहब उस तो बाद अनंतपुर साहब सतगुरु आप विराजमान सन इधर काबल आधार मुल्तान के इलाके इधर भाव बंगाल गुवाहाटी तीकर दूर दर्शन पछम के जथे बना के साज के भेजे गुरसिखा हुक्म से कि पृथ्वी तुम हेरा होनी मर्यादा जाके चलानी है सिंघां नूं अमृत पान करा के शस्त्र विद्या की उन्हां नूं सिखलाई करा के बस हौली हौली जब तुसी आम हो जाओगे उदो दो चार पांच के जथे बना के राज गुरसिखा के विचरन लगे प्रचार कर लगे उदों तुसी वध जाओगे फैल जाओगे उदो दंगा छेड़ दे और लोगों ने आप ही झगड़ा कर लिया सिंघां दे नाल क्योंकि सिंघां दे घर गरीब सन इन्हां को राशन पानी की बहुत कमी सी। दूसरे सुल्तानी लोग अते जो मुगलों के हुकूमतों के वफादार लोग होंदे सन उन्होंने हर कार साहब सौरते सन उन्हां को जगीर जायदादा सी उन्हां को धन पदार्थ पाओ सन अते सिंघां दे घर कमी देख के सिंघां ने अंड गुआंढ भी लगना हथ लाना शुरू कर दिता आपका निर्वाह करने वास्ते क्यों करके दंगा हो गया। दंगा होने तो रौला पै गया फौज आने लग पी सिंह अगों युद्ध कर लग पे जिसमें तो उन्होंने परते लाहौर भेजने किते बहुत सारे सिंह गिरफ्तार हो चुके सन उन्होंने शहीद कर दिता गया पर सिंह जब पता लग्या भी सानू फड़के शहीद ही कर देना है इन्होंने सिंघां ने तलियां ते हथ अकले शीस हथां च खंडे पड़दे ते आम ऐलान हो गया युद्ध दा। इधर अनंदपुर साहिब भी तुरकां ने आ के जोर पा के पहाड़ियां दे सदियां तों घेरे पा के बैठ गए फिर जंग दी शुरुआत हो गई। वो मरे साहिब नूं लुकाया भाई साहिब ने इवें खालसा पंथ पैदा हो गया जिन्हां नूं कोई रोक न सकिया और वध फुल गया है हूं खालसे ने हूं राज भी कायम कर लिया है। इस तरह की सारी वार्ता पिछे गुरसंगत ने सरवण की है। हूं अगे जो मुगल सोध लए सरहद आदक गुरु के चौकी सारे सोध लए मार लए हूं महाराज का भी हुक्म से कि उस तो बाद पहाड़ वाल निगाह करो हूं पहाड़ी राज जो कलौरिया है भीमचंद जिसने सारे प्रसाद की जड़ सी उस वल होए हैं पहाड़ से बंदा बहादुर आ चढ़िया है खालसे दल नूं लेके अते हुण पहाड़ियां दे नाल क्योंकि फिर भी हिंदू सन इस करके उन्हां दी बचत वास्ते गुरु साहिब ने हुक्म किया कि जिहड़ा मिले उन्हूं मला लेना है जिहड़ा आकड़े उन्हूं सोध लेना है। उस हुक्म की पालना करदा होया बंदा बहादुर हुण इत्थे आया है उन्हां नूं राय मशवरा दिंदा है कि तुसीं देख लो थोड़े जो रुखवाले सन वो तो अभी पहले ही सोच लए थे हूं शाही मामला जरा साडे वल आवे असि मुगलों को नहीं जान देना सतगुरों का भी यही आशा सीगा ये मुगल जो हैं ये बारे लोग आके साडे देश की हुकूमत करते ने इन्हों कोई हक नहीं नाले हूं जुल्म करते ने धक्के थोड़े करते ने इन्हों क्यों ना हटा दिता जाए तो पहाड़ के हिंदू राजे जड़े ने पिछे भी हिंदू राज करते आए ने हिंदुस्तान का हुण भी इन्हां नूं सौंप दिता जाए और मंदे भाग की निशानी कि इन्हां नूं इह नियामत चंगी ना लगी यह मुहत्ता मेवा चंगा ना लगिया क्योंकि आदि हो चुके सन जो गुलाम हो जाए इंसान उसनूं गुलामी मिठी लगती है वो जिन्हां दे गुलाम हुंदा है उही इन्हां नूं मेहरबान अपने पातशाह लगते हैं। इस करके जो कुदरती खेड है तो इस आजादी नूं मानना बड़ा औखा कम है आजादी नूं समझना ही बड़ा औखा कम है होर तक रही गल माननी तक कि रह गई। इस करके तो भाई रतन सिंह जी जो दस रहे ने उस दे अनुकूल खालसा पंथ चल रहा है नजर आ रहा है
ਭਾਈ ਸਾਹਿਬ ਨੇ ਦੱਸਿਆ ਸੀਗਾ ਕਿ ਪਹਾੜ ਵਿਚ ਆ ਕੇ ਬੰਦੇ ਬਹਾਦਰ ਨੇ ਕਿਹਾ ਕਿ ਬਈ ਇਉਂ ਕਰੋ, ਤੁਸੀਂ ਅੱਜ ਤੋਂ 60% ਜਿਹੜਾ ਦੇਣਾ ਬੰਦ ਕਰ ਦਿਓ, ਉਨ੍ਹਾਂ ਨੂੰ ਮੈਨੂੰ ਦਿਓ, ਮੈਂ ਹਕੂਮਤ ਕਰਾਂਗਾ ਇੱਥੇ। ਬਾਕੀ ਇਹ ਵੀ ਅਸੀਂ ਲੋੜ ਅਨੁਸਾਰ ਲੈਣਾ ਹੈ, ਕੋਈ ਤੁਹਾਡੇ ਨਾਲ ਜ਼ੋਰ ਨਾਲ ਗੜਪਣੇ ਨਾਲ ਨਹੀਂ ਕਿ ਤੁਸੀਂ ਸਿੱਧੇ ਹੋ ਜਾਓ। ਪਰ ਇਹ ਗੁਲਾਮ ਲੋਕ ਕੀ ਕਰਨ, ਇਨ੍ਹਾਂ ਦੇ ਮਨ ਉੱਤੇ ਗੁਲਾਮੀ ਛਾਈ ਹੋਈ ਹੈ, ਇਨ੍ਹਾਂ ਨੇ ਗੁਲਾਮੀ ਦੀ ਛੱਟ ਚੁੱਕੀ ਹੋਈ ਹੈ, ਉਹ ਚੰਗੀ ਲੱਗਦੀ ਹੈ। ਹੁਣ ਵਾਲਾ ਇਹ ਸੌਦਾ ਹੈ, ਖਾਲਸਾ ਪੰਥ ਜੋ ਆਜ਼ਾਦ ਰਹਿਣ ਵਾਲਾ, ਜਿਸ ਦੇ ਮਹਾਰਾਜ ਨੇ ਕਿਸੇ ਦੀ ਕੋਈ ਕਾਨ ਕੱਢਣ ਦਾ ਵੀ ਇਸ਼ਾਰਾ ਨਹੀਂ ਕੀਤਾ, ਖਾਲਸਾ ਜਿਹੜਾ ਹੈ ਉਹ ਤਿਆਰ ਹੁਣ ਤਿਆਰ ਰਹੇ। ਜਬ ਖਾਲਸਾ ਰਹੇ ਨਿਆਰਾ ਤਬ ਲਗਤੇ ਜਿਉਂ ਮੈਂ ਸਾਰਾ। ਅੱਜ ਵੀ ਸਾਡੇ ਭਰਾ ਜਿਹੜੇ ਨੇ ਉਹ ਗੁਲਾਮੀ ਦੀ ਛੱਤ ਕੇ ਰਾਜੀ ਹਨ, ਹਕੂਮਤਾਂ ਦੇ ਬਣਾਏ ਕਾਨੂੰਨ ਵਿਚ ਰਹਿ ਕੇ ਰਾਜੀ ਹਨ, ਖਾਲਸੇ ਪੰਥ ਦੀ ਆਜ਼ਾਦੀ ਨੂੰ ਨਹੀਂ ਮੰਨ ਸਕਦੇ, ਉਨ੍ਹਾਂ ਨੂੰ ਕਿਉਂਕਿ ਚੰਗੀ ਨਹੀਂ ਲੱਗਦੀ। ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਇਤਿਹਾਸ ਜੋ ਹੈ ਨਿਰਣੇ ਕਰਦਾ ਹੈ ਕਿ ਸੰਸਾਰੀਆਂ ਲੋਕਾਂ ਦੀ ਰੀਤੀ ਹੈ ਜੋ 84 ਲੱਖ ਜੂਨ ਦੇ ਵਿਚ ਫਸੇ ਹੋਏ ਨੇ, ਉਨ੍ਹਾਂ ਨੂੰ ਇਸ ਵਿਲੱਖਣਤਾ ਦਾ ਕੋਈ ਰਸ ਨਹੀਂ ਆਉਂਦਾ, ਉਨ੍ਹਾਂ ਨੂੰ ਇਸ ਆਜ਼ਾਦੀ ਦਾ ਕੋਈ ਨਜ਼ਾਰਾ ਨਹੀਂ ਆਉਂਦਾ, ਆਜ਼ਾਦ ਰਹਿਣ ਜਾਣਦੇ ਹੀ ਨਹੀਂ। ਇਸ ਕਰਕੇ ਭਾਈ ਸਾਹਿਬ ਜੀ ਲਿਖਦੇ ਨੇ ਕਿ ਬੰਦੇ ਬਹਾਦਰ ਨੇ ਜਦ ਨੇਕ ਸਲਾਹ ਦਿੱਤੀ ਪਹਾੜੀਆਂ ਨੂੰ ਇਨ੍ਹਾਂ ਦੇ ਪਸੰਦ ਨਾਲ, ਅਤੇ ਬੰਦੇ ਨੇ ਕਿਹਾ ਕਿ ਹੁਣ ਮੈਂ ਆ ਗਿਆ ਹਾਂ ਹੁਣ ਤੁਸੀਂ, ਉਨ੍ਹਾਂ ਨੇ ਬਹੁਤ ਆਕੜ ਲਾਈ ਕਿ ਅਸੀਂ ਤਾਂ ਜੀ ਸਾਡੇ ਵੀ ਇੱਥੇ ਸਿੱਧ ਰਹਿੰਦੇ ਨੇ, ਮੰਤਰਾਂ ਯੰਤਰਾਂ ਦਾ ਜ਼ੋਰ ਬੜਾ ਹੈ, ਦੇਵੀ ਦੇਵ ਸਾਡੀ ਸਹਾਇਤਾ ਕਰਦੇ ਨੇ, ਅਸੀਂ ਕੋਈ ਘੱਟ ਨਹੀਂ ਕਿਸੇ ਨਾਲੋਂ। ਬੰਦੇ ਬਹਾਦਰ ਨੇ ਕਿਹਾ ਵੀ ਪ੍ਰਤਿਆ ਲਓ, ਇਉਂ ਕਰੋ ਲੜਨ ਤੋਂ ਪਹਿਲਾਂ ਤੁਸੀਂ ਕੋਈ ਪ੍ਰਤਿਗਿਆ ਕਰ ਲਓ, ਉਹ ਵੇਖ ਲਓ, ਜੇ ਤਾਂ ਉਸ ਵਿਚ ਅਸੀਂ ਪੂਰੇ ਉਤਰੀਏ ਤਾਂ ਫਿਰ ਠੀਕ ਹੈ, ਮੰਨ ਲਓ ਸਿੱਧੇ ਹੋ ਕੇ ਲੜ, ਫਿਰ ਲਿਓ ਲੜ ਤਾਂ ਕਦੋਂ ਵੀ ਪੀਏ, ਪਹਿਲਾਂ ਪ੍ਰਤਿਆਵਾ ਲੈ ਲਓ। ਇਸ ਕਰਕੇ ਭਾਈ ਰਤਨ ਸਿੰਘ ਜੀ ਦੱਸਦੇ ਨੇ ਕਿ ਬੰਦਾ ਬਹਾਦਰ ਕਹਿੰਦਾ ਹੈ ਜਦੋਂ ਇਹ ਗੱਲ ਕਹੀ ਤਾਂ ਉਹ ਕਹਿੰਦੇ ਫਿਰ ਇਹ ਦੱਸੋ ਜੇ ਤੁਸੀਂ ਜਿੱਤ ਜਾਓ ਤੇ ਕੀ ਸਾਡੇ ਕੋਲ ਲਾਉਂਗੇ, ਜੇ ਅਸੀਂ ਜਿੱਤ ਜਾਈ ਤੇ ਕੀ ਦਿਓਗੇ। ਬੰਦੇ ਬਹਾਦਰ ਨੇ ਕਿਹਾ ਵੀ ਇਉਂ ਕਰੋ, ਜੇ ਤੁਸੀਂ ਜਿੱਤ ਜਾਓ ਤਾਂ ਮੈਂ ਤੁਹਾਡਾ ਦਲਿੱਦਰ ਦੂਰ ਕਰ ਦੂੰਗਾ, ਸਾਨੂੰ ਸ਼ਹਿਨਸ਼ਾਹ ਬਣਾ ਦੂੰਗਾ, ਹੀਰੇ ਮੋਤੀ ਜ਼ਵਾਹਰ ਰਾਤ ਸੋਨਾ ਚਾਂਦੀ ਤਾਂ ਗੱਲ ਹੀ ਕੋਈ ਨਹੀਂ, ਮੇਰੇ ਕੋਲ ਲੈ ਲਿਓ ਜਿੰਨਾ ਮਰਜ਼ੀ ਖਜ਼ਾਨੇ ਭਰ ਲਿਓ। ਪਰ ਜਿਹੜੀ ਗੱਲ ਮੈਂ ਕਹਿੰਦਾ ਟਕੇ ਸ਼ਾਹੀ ਟਕੇ ਲੈਣੇ, ਉਹ ਸ਼ਾਇਦ ਅਗਰਾਹੀ ਪਾਤਸ਼ਾਹੀ ਸਿੰਘ ਕਹਿੰਦੇ ਹੁੰਦੇ, ਇਹ ਪਾਤਸ਼ਾਹੀ ਦੀ ਨਿਸ਼ਾਨੀ ਹੈ, ਭਾਵੇਂ ਉਹ ਟਕਾ ਹੀ ਹੋਵੇ, ਉਹ ਜਿਹੜਾ ਹੈ ਮਾਮਲਾ ਲੈਣਾ ਉਹ ਪਾਤਸ਼ਾਹੀ ਦੀ ਹਕੂਮਤ ਦੀ ਨਿਸ਼ਾਨੀ ਹੈ। ਇਉਂ ਕਰਕੇ ਬੰਦੇ ਬਹਾਦਰ ਨੇ ਜਦੋਂ ਇਹਨਾਂ ਨੇ ਕਿਹਾ ਸਾਨੂੰ ਲਿਖ ਕੇ ਦੇ ਦੇ ਵੀ ਦੇਵੇਗਾ, ਇਹ ਬੰਦੇ ਬਹਾਦਰ ਨੇ ਕਿਹਾ ਤੁਸੀਂ ਬੇਸ਼ਕਲ ਖਾ ਲਓ ਵਿੱਚ, ਵੀ ਜੇ ਤੁਸੀਂ ਜਿੱਤੋ ਤੇ ਤੁਹਾਨੂੰ ਮਾਲਾ ਮਾਲ ਕਰ ਦਿਆਂਗਾ, ਪਰ ਮੈਂ ਨਹੀਂ ਲਿਖਾਉਣਾ, ਮੈਂ ਆਪਣੇ ਜ਼ੋਰ ਨਾਲ ਲੈ ਲੂੰਗਾ ਟਕੇ ਤੁਹਾਡੇ ਕੋਲ, ਮੈਂ ਇਸ ਤਰ੍ਹਾਂ ਥੋੜੇ ਲੈਣੇ ਨੇ ਵੀ ਤੁਹਾਡੇ ਕੋਲ ਮਿਹਨਤ ਕਰਕੇ ਲੈਣੇ ਨੇ। ਜੋ ਇਹ ਸਾਰੀ ਵਾਰਤਾ ਹੋ ਰਹੀ ਹੈ ਆਪ ਨੇ ਸਰਵਣ ਕੀਤੀ ਹੈ, ਹੁਣ ਅਗਲਾ ਪ੍ਰਸੰਗ ਜਿਹੜਾ ਹੈ ਉਹ ਸਰਵਣ ਕਰੋ, ਮਨਬਿਰਤੀ ਨੂੰ ਕਾਬਿਲ ਕਰੋ। ਰਾਤ ਮੈਂ ਲਿਖਾਓ ਮੈਂ ਨਹੀਂ, ਮੈਂ ਲਾਉਂਗਾ ਆਪਣੇ ਜ਼ੋਰ। ਬੰਦੇ ਬਹਾਦਰ ਨੇ ਕਿਹਾ ਤੁਸੀਂ ਲਿਖਾ ਲਓ ਮੇਰੇ ਕੋਲ, ਜੇ ਜਿੱਤ ਜਾਓ ਤੇ ਦਲਿੱਦਰ ਦੂਰ ਕਰਾ ਲਿਓ, ਮੈਂ ਆਪਣੇ ਜ਼ੋਰ ਨਾਲ ਲੈ ਲੂੰਗਾ ਤੁਹਾਡੇ ਕੋਲੋਂ, ਕੋਈ ਲਿਖਾਉਣ ਦੀ ਜ਼ਰੂਰਤ ਨਹੀਂ। ਪ੍ਰਤਿਗਿਆ ਦੇ ਕੈਦ ਦੇਖੋ ਕੁਵਾਰ, ਚਲੋ ਆ ਪ੍ਰਤਿਗਿਆ ਜਿਹੜੀ ਤੁਸੀਂ ਲਿਖੋਗੇ ਸ਼ਰਤ ਉਹ ਦੇਖ ਲਓ, ਫਿਰ ਕੋਈ ਹੋਰ ਗੱਲ ਕਰ ਲਿਓ, ਉਨ੍ਹਾਂ ਚ ਵੀ ਪ੍ਰਤਿਆਵਾ ਲੈ ਲਓ। ਤਾਂ ਵਕੀਲ ਲਿਖ ਨਿਰਪਕਲਾਏ, ਵਕੀਲ ਜਿਹੜੇ ਭੇਜੇ ਸਨ ਰਾਜਿਆਂ ਨੇ ਉਨ੍ਹਾਂ ਸਾਰਿਆਂ ਨੇ ਲਿਖ ਕੇ ਆਪਣੇ ਰਾਜਿਆਂ ਨੂੰ ਆਪਣੇ ਆਪਣਿਆਂ ਨੂੰ ਸਭ ਨੂੰ ਭੇਜ ਦਿੱਤਾ ਵੀ ਇਹ ਸ਼ਰਤ ਕਰਦਾ ਹੈ ਬੰਦਾ, ਪੰਜ ਜਵਾਨ ਵੱਧ ਘੱਲੋ ਚੁਕਾਏ। ਉਹਨੇ ਕਿਹਾ ਕਿ ਮੇਰੇ ਇੱਕ ਜਵਾਨ ਨਾਲ ਪੰਜ ਜਵਾਨ ਆਪਣੇ ਲੜਾ ਕੇ ਦੇਖ ਲਓ ਵੀ ਕੌਣ ਜਿੱਤਦਾ ਕੌਣ ਹਾਰਦਾ, ਆਪਾਂ ਲੜਾਈ ਫਿਰ ਕਰ ਲਾਂਗੇ, ਪਹਿਲਾਂ ਆਪਾਂ ਜਵਾਨ ਲੜਾ ਕੇ ਵੇਖ ਲਈਏ ਕੌਣ ਹਾਰਦਾ ਜੇ ਕੌਣ ਜਿੱਤਦਾ, ਹੁਣ ਫਿਰ ਆਪਾਂ ਕਰਨ ਦੀ ਲੋੜ ਨਹੀਂ। ਜਦੋਂ ਇਸ ਤਰ੍ਹਾਂ ਸਮਝਾਇਆ ਪਰਬਤੀਆਂ ਨੇ ਪੰਜ ਲੈ ਜਾਏ ਕਲਾਏ, ਪਹਾੜੀ ਵਕੀਲਾਂ ਨੇ ਆਪਣੇ ਰਾਜਿਆਂ ਨੂੰ ਕਿਹਾ ਕਿ ਪੰਜ ਜਵਾਨ ਚੰਗੇ ਛੱਡ ਮੈਂ ਭੇਜੋ, ਤੇ ਰਾਜਿਆਂ ਨੇ ਆਪਦੀਆਂ ਸਾਰੀਆਂ ਕੌਮਾਂ ਸੱਦੀਆਂ ਸਨ ਪਹਾੜ ਦੇ ਰਹਿਣ ਵਾਲੀਆਂ, ਉਨ੍ਹਾਂ ਚ ਛੱਡ ਕੇ ਭੇਜਣੇ ਕੀਤੇ ਪੰਜ, ਤੇ ਮੀਂਹ ਤੋਂ ਵੱਢ ਕਦਵਾਏ, ਜਾਤਾਂ ਵਿੱਚੋਂ ਦੇ ਰਹਿਣ ਵਾਲੀਆਂ ਮੀਂਹ ਜੀ ਜੋ ਵੱਡੇ ਕੱਦਾਂ ਵਾਲੇ ਹੁੰਦੇ ਨੇ,
ਇਹ ਕੌਮ ਪਹਾੜ ਵਿਚ ਵਸਦੀ ਆ, ਇਹ ਫੌਜ ਵਿਚ ਭਰਤੀ ਹੁੰਦੇ ਨੇ ਪਹਾੜ ਦੇ, ਵੱਡੇ ਵੱਡੇ ਇਨ੍ਹਾਂ ਦੇ ਕੱਦ ਹੁੰਦੇ ਹਨ। ਉਹ ਪੰਜ ਜਵਾਨ ਚੁਣ ਕੇ ਭੇਜੇ ਅਤੇ ਉਨ੍ਹਾਂ ਦੀ ਮਦਦ ਵਾਸਤੇ ਬਹੁਤ ਸਾਰੀ ਸਿਪਾਹੀ, ਬਹੁਤ ਸਾਰੀ ਫੌਜ ਵੀ ਇਕੱਲੀ। ਉਹ ਮਾਇਆ ਕਾਰਨ ਇਹ ਹੈ ਕਿ ਮਤਾ ਕੋਈ ਬੰਦਾ ਬਹਾਦਰ ਛਲ ਵਲ ਕਰਕੇ ਇਨ੍ਹਾਂ ਨੂੰ ਝੂਠੇ ਕਰ ਦੇਵੇ, ਇਸ ਕਰਕੇ ਫੌਜ ਨਾਲ ਭੇਜੀ ਵੀ ਛਲ ਵਲ ਨਹੀਂ ਕਰਨ ਦੇਣਾ, ਆਪਾਂ ਸਫਾਈ ਨਾਲ ਪ੍ਰਤੱਗਿਆ ਲੈਣੀ ਹੈ। ਬੰਦੇ ਸਿਰਫ ਪੰਜ ਮੰਗਾਏ, ਖਾਲਸੇ ਪੰਥ ਵਿਚੋਂ ਬੰਦੇ ਬਹਾਦਰ ਨੇ ਪੰਜ ਸਿੰਘਾਂ ਨੂੰ ਆਰਡਰ ਲਾਇਆ ਵੀ ਪੰਜ ਸਿੰਘ ਆਓ ਭਾਈ, ਬੰਦੇ ਭਾਏ। ਬੰਦੇ ਬਹਾਦਰ ਨੂੰ ਉਨ੍ਹਾਂ ਨੂੰ ਦੇਖ ਕਰਕੇ ਜੋ ਉਨ੍ਹਾਂ ਜਵਾਨਾਂ ਨੂੰ ਪ੍ਰਸਿੱਧ ਕਰਕੇ ਸਿੰਘਾਂ ਨੂੰ ਇਉਂ ਕਹਿਣ ਲੱਗਾ, ਭਗਤ ਸਿੰਘ ਪਰਾ ਲੋ ਵੀ ਛਾਟ ਲੋ ਸਿੰਘੋ, ਆਹ ਪੰਜ ਖੜੇ ਨੇ ਇਨ੍ਹਾਂ ਦਾ ਮੁਕਾਬਲਾ ਹੈ ਕੱਲੇ ਨਾਲ ਕੱਲਾ, ਤੁਸੀਂ ਐ ਕਰੋ ਨਿਕਲੋ ਉਨ੍ਹਾਂ ਚੋਂ। ਬਾਗੜ ਸਿੰਘ ਉਨ੍ਹਾਂ ਵਿਚੋਂ ਸਿੰਘਾਂ ਪੰਜਾਂ ਵਿਚੋਂ ਨਿਕਲ ਕੇ ਖਲੋ ਗਿਆ ਮੈਦਾਨ ਵਿਚ। ਬੰਦੇ ਪਿੰਡ ਤੇ ਸੱਤ ਅੱਧੇ ਨੂੰ ਬੁਲਾ ਕੇ ਕੋਲ ਬੰਦੇ ਬਹਾਦਰ ਨੇ ਬਾਗੜ ਸਿੰਘ ਦੀ ਪਿੱਠ ਤੇ ਹੱਥ ਰੱਖਿਆ, ਥਾਪੜਾ ਦਿੱਤਾ, ਥਾਪੜਾ ਦੇਣ ਦੀ ਲੋੜ ਸੀ ਜਿਵੇਂ ਭਾਈ ਅੰਗਦ ਲੰਕਾ ਉੱਤੇ ਜੋ ਜਿਸ ਨੇ ਜਾ ਕੇ ਪੈਰ ਕੱਟਿਆ ਸੀ ਰਾਵਣ ਦੀ ਕਚਹਿਰੀ ਵਿਚ, ਉਹ ਆਪਣਾ ਲੰਗਤ ਦੇ ਵਾਂਗੂ ਉਸਨੇ ਜਾ ਕੇ ਬਾਗੜ ਸਿੰਘ ਨੇ ਚਰਨ ਰੱਖ ਦਿੱਤਾ ਮੈਦਾਨ ਵਿਚ। ਬਾਗੜ ਸਿੰਘ ਬਾਗੜ ਸਿੰਘ ਕਹਿਣ ਲੱਗਿਆ, ਸੁਣੋ ਪਹਾੜੀਓ, ਦੂਜੇ ਸਿੰਘਾਂ ਨਾਲ ਕੀ ਕੰਮ ਹੈ, ਪੰਜਾਂ ਮੈਂ ਇਕੱਲਾ ਹੀ ਬਹੁਤ ਹਾਂ, ਤੁਸੀਂ ਸਿੰਘੋ ਇੱਥੇ ਜਾਓ, ਆ ਵੀ ਇਧਰ ਪੰਜੇ ਤੁਸੀਂ ਆਓ ਇਕੱਠੇ ਹੋ ਕੇ ਲੱਗੋ ਪਿੱਛੇ ਕਿਉਂ ਕਹਿਣਗੇ 500 ਪਿੱਛੇ ਇਹ 500 ਸਿਪਾਹੀ ਵੀ ਕੱਲਿਆ ਨਾਲ ਇਹਨਾਂ ਪੰਜਾਂ ਦੇ ਰਾਖੀ ਵਾਸਤੇ। ਬਾਗੜ ਸਿੰਘ ਕਹਿਣਗੇ ਉਹਨੂੰ ਪਿੱਛੇ ਕਿਉਂ ਰੋਕ ਲਿਆ, ਉਨ੍ਹਾਂ ਨੂੰ ਸਾਥ ਲਏ ਉਹਦੇ 500 ਨੂੰ, ਉਹ ਵੀ ਧਾਨ ਲਾ ਕੇ ਵੇਖ ਲੈਂਦੇ ਸਾਰੇ ਗੁਰਦੇ। ਇਸ ਤਰ੍ਹਾਂ ਦੇਖੇ ਬਾਗੜ ਸਿੰਘ ਨੇ ਜਦੋਂ ਬਚਨ ਕਿਹਾ, ਮੈਂ ਸਵਾ ਲੱਖ ਲਾਊ ਇੱਕ ਪਿਆਰਾ, ਸਾਡੇ ਸਤਿਗੁਰਾਂ ਦਾ ਹੁਕਮ ਹੈ ਸਵਾ ਲੱਖ ਸੀ ਇੱਕ ਲੜਾ ਤਬੀ ਗੋਬਿੰਦ ਸਿੰਘ ਨਾਮ ਕਹਾਓ, ਸਾਡੇ ਸਤਿਗੁਰਾਂ ਨੇ ਸਵਾ ਲੱਖ ਕੱਲੇ ਨੂੰ ਸਵਾ ਲੱਖ ਨਾਲ ਲੜਾਉਣ ਦਾ ਹੁਕਮਨਾਮਾ ਕੀਤਾ ਹੋਇਆ, ਮੈਂ ਇਕੱਲਾ ਹੀ ਵਾਧੂ ਹਾਂ, ਉਹ 500 ਜਿਹੜਾ ਪਿੱਛੇ ਛੱਡੇ ਉਹ ਵੀ ਲੈ ਉਹਦੇ ਨਾਲ, ਮੋਹਰਾ ਉੱਤੇ ਪੰਜ ਦਿਓ ਹੈ ਦਿਓ ਇਰਤੇ ਇੱਕ ਕੁਰਬਾਨੀ, ਉਹਦੇ ਤਾਂ ਪੰਜ ਆਏ ਜਿਹੜੇ ਇਧਰੋਂ ਇੱਕ ਸਿੰਘ ਬੰਦੇ ਬਹਾਦਰ ਨੇ ਅੱਗੇ ਤੋਰਿਆ, ਮੱਧ ਖੜਿਓ ਸ੍ਰੀ ਸਤਿਗੁਰ ਫਤਿਹ ਬੁਲਾਏ, ਜਾ ਕੇ ਉਹਨਾਂ ਦੇ ਵਿਚਾਲੇ ਖੜ ਗਿਆ ਪੰਜਾਂ ਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਗਿਜਾ ਕੇ ਬਾਗੜ ਸਿੰਘ ਪੈਰ ਪਸਾ, ਬਾਗੜ ਸਿੰਘ ਨੇ ਅੱਗੇ ਚਰਨ ਕੀਤਾ ਆਪਣਾ, ਸੰਗਤ ਜਿਨੂੰ ਕੋ ਲਲਕਾਰ, ਜਿਵੇਂ ਅੰਗਦ ਨੇ ਰਾਵਣ ਦੇ ਕਚਹਿਰੀ ਵਿਚ ਲਲਕਾਰਿਆ ਸੀ, ਆਓ ਮੇਰਾ ਕੋਈ ਪੈਰ ਚੁੱਕ ਕੇ ਵਿਖਾ ਦਿਓ, ਕਦਮ ਚੁੱਕ ਕੇ ਵਿਖਾ ਦਿਓ, ਕਿਉਂ ਬਾਗੜ ਸਿੰਘ ਨੇ ਜਦੋਂ ਕਿਹਾ ਚਰਨ ਕੋ ਪ੍ਰਥਮ ਉਠਾਓ, ਆਓ ਮੇਰਾ ਚਰਨ ਪਹਿਲੇ ਉਠਾ ਕੇ ਵੇਖ ਲਓ, ਪਹਿਲਾਂ ਕੋਈ ਉਠਾ ਸਕਦਾ ਹੈ, ਆਓ ਕਿਉਂਕਿ ਪਿੱਛੇ ਕਹਿਣ ਸੋਲ ਕਰਵਾਓ, ਪਿੱਛੋਂ ਆਪਾਂ ਹੋਰ ਗੱਲ ਕਰ ਲਾਂਗੇ, ਪਹਿਲਾਂ ਮੇਰਾ ਚਰਨ ਹੀ ਤੁਸੀਂ ਚੱਕ ਕੇ ਵੇਖ ਲਓ, ਪਰਮਤੀ ਨੇ ਐਸੇ ਫੁਰਮਾਇਓ, ਪਰਮਤੀ ਜਿਹੜੇ ਆਏ ਸਨਗੇ ਪੰਜ ਜਵਾਨ ਮੁਕਾਬਲੇ ਵਿਚ, ਉਹ ਐ ਕਹਿਣ ਲੱਗੇ, ਮੈਂ ਹਮਤੇ ਪੈਰ ਸੁਹਾਇਓ, ਆਹ ਠੀਕ ਹੈ, ਪਹਿਲੇ ਪੈਰੀ ਹੱਥ ਲਾਉਣ ਸਾਡੇ ਕੋਲੋਂ, ਮੇਰੇ ਪੈਰੀ ਹੱਥ ਲਾਉਣ, ਆਸੋ ਦਾਜ ਪੁਰਸ਼ੀ ਕਰ ਲਓ, ਅਸੀਂ ਪੈਰੀ ਹੱਥ ਨਹੀਂ ਲਾਉਂਦੇ ਤੇਰੇ, ਜੇ ਤੁਸੀਂ ਸਾਡੇ ਨੂੰ ਦੱਸ ਦੋ ਜੀ, ਆਪ ਪੰਜਾਬ ਆ ਕੇ ਵੇਖ ਲਓ, ਜਵਾਨ ਪੰਜਾਬ ਆਉਂਦੇ ਹਨ, ਉਧਰ ਉਸਦੀ ਗਿੜਾ ਮਰੋੜ ਲੈਂਦਾ ਹੈ ਜਵਾਨ ਨੂੰ, ਇਸ ਤਰ੍ਹਾਂ ਕਰਕੇ ਪੰਜਾ ਅੱਗੇ ਕੀਤਾ, ਉਹਨੇ ਵੀ ਦਸਤ ਪੋਸ਼ੀ ਮੇਰੇ ਨਾਲ ਕਰਕੇ ਵੇਖੋ, ਪਹਾੜੀ ਲੈਣ ਲੱਗੇ ਵੀ ਤੁਸੀਂ ਪੈਰੀ ਹੱਥ ਨਹੀਂ ਅਸੀਂ ਤੇਰੇ ਲਾਉਂਦੇ, ਉਹਨੇ ਕਹੇ ਆ ਕੇ ਹੱਥ ਕਾਇਓ, ਉਹਨੇ ਅੱਗੇ ਚੰਗਾ ਕਰ ਅੱਗੇ ਹੱਥ, ਫਿਰ ਉਹਨਾਂ ਦੇ ਉੱਤੇ ਇੱਕ ਵੱਡਾ ਜਵਾਨ, ਵੱਡਾ ਜਵਾਨ ਸੀ ਉਹਨਾਂ ਪੰਜਾਂ ਦੇ ਵਿੱਚ ਇੱਕ, ਆ ਕੇ ਉਹਨੇ ਅੱਗੇ ਦਸਤ ਪੰਜਾ ਕੀਤਾ, ਹੱਥ ਕੀਤਾ, ਜਦੋਂ ਇੱਕ ਹੱਥ ਫੜ ਜਾ ਪਸੀਨਾ, ਬਾਗੜ ਸਿੰਘ ਨੇ ਉਹਦੇ ਨਾਲ ਹੱਥ ਨਾ ਆਇਆ, ਜਦੋਂ ਉਹਦਾ ਹੱਥ ਫੜ ਲਿਆ, ਜੈਸੇ ਜਲ ਬਨ ਮੀਨਾ, ਫੜਨ ਦੀ ਦੇਰ ਸੀ, ਕਹਿੰਦੇ ਜੀ ਮੱਛੀ ਬਾਹਰ ਕੱਢਦੀ ਪਾਣੀ ਤੇ ਤੜਫਦੀ ਆ ਨਾ ਮਰਨ ਲੱਗੀ, ਕਹਿੰਦੇ ਐ ਤੜਫਿਆ ਜਦੋਂ ਹੱਥ ਪਾਉਂਦਾ ਫੜ ਕੇ ਕੁੱਟਿਆ, ਹੱਥੇ ਫੜ ਸਿੰਘ ਦਬਾਇਓ, ਜਦੋਂ ਦਬਾਇਆ ਕਿ ਹੱਥ ਨਾਲ ਫੜ ਕੇ ਉਹਦੇ ਪੰਜੇ ਨੂੰ, ਚੂਰ ਤੋਂ ਗੋਬਿੰਦ ਲਾਇਓ, ਕਹਿੰਦੇ ਚੂਰਨ ਹੋ ਗਿਆ ਹੱਥ, ਹੱਡੀਆਂ ਉੱਡੀਆਂ ਸਭ ਕੁਛ ਗਈਆਂ, ਬੜਾ ਰੋਇਆ ਬੁਲਾਇਆ, ਛੱਡ ਦੇ ਖਾਲਸਾ ਜੀ ਛੱਡ ਦੇ, ਮਰ ਗਿਆ ਮੈਂ ਮਰ ਗਿਆ,
ਤੇ ਹਾਲ ਦਵਾਈ ਲੱਗਿਆ ਪਾਉਣ ਹਾਏ ਹਾਏ ਕਰਮ ਕੋ ਚਾਰੇ ਹਾਏ ਮਰ ਗਿਆ ਹਾਏ ਮਰ ਗਿਆ ਮੂੰਹ ਕਹਿਣ ਲੱਗ ਪਿਆ ਕਰ ਸਸਨ ਕੁਮਾਰੀ ਖਾਲਸਾ ਜੀ ਚੜਦੇ ਮੈਂ ਤੁਹਾਡੀ ਸਰਨ ਮੈਨੂੰ ਨਵਾਜ ਲਓ ਮੈਨੂੰ ਸਰਨ ਦਿਓ ਭਾਵ ਮੈਨੂੰ ਰੱਖ ਲਓ ਬਚਾ ਲਓ ਇਉਂ ਬੁਲਾਇਆ ਬਾਗੜ ਸਿੰਘ ਉਸ ਚੋਂ ਕਹੋ ਇਉਂ ਬਾਗੜ ਸਿੰਘ ਨੇ ਛੱਡ ਦਿੱਤਾ ਉਹਦਾ ਪੰਜਾ ਤੇ ਕਹਿਣ ਲੱਗਾ ਚਾਹਤ ਚਾਨਣ ਲਗਵਾਇਓ ਮੈਂ ਕਿਹਾ ਸੀ ਤੈਨੂੰ ਵੀ ਤੁਸੀਂ ਮੇਰਾ ਪੈਰ ਚੱਕ ਕੇ ਵੇਖ ਲਓ ਮੇਰੇ ਹੱਥ ਚ ਨਾ ਹੱਥ ਦਿਓ ਚੂਰਨ ਬਣਾ ਦੂੰਗਾ ਤੁਹਾਨੂੰ ਰਗੜ ਦੂੰਗਾ ਉਠਕ ਨਹੀਂ ਤੋਏ ਮਰੇ ਤੋਂ ਨਾਹੀ ਜੇ ਮੇਰਾ ਚਰਨ ਨਾ ਠਾ ਜਾਂਦਾ ਮਰਦਾ ਤਾਂ ਨਾ ਦੂੰ ਹੱਥ ਤਾਂ ਟੁੱਟਦਾ ਤੇਰਾ ਇਹ ਕਰਕੇ ਕਿਹਾ ਸੀ ਮੇਰਾ ਚਰਨ ਉਠਾ ਕੇ ਵੇਖ ਲੋ ਜੀਵ ਤੋਂ ਜਾਏ ਮੇਰਾ ਚਰਨ ਛੋੜ ਲੈਂਦਾ ਜਿਉਂਦਾ ਤੇ ਮੁੜ ਜਾਂਦਾ ਪਿੱਛੇ ਘਰ ਨੂੰ ਇੱਕ ਲੱਗੋ ਚਰਨ ਆਨ ਹੁਣ ਉਹ ਕਹਿੰਦੇ ਸਾਨੂੰ ਇਹ ਗੱਲ ਪਸੰਦ ਆਈ ਹੱਥ ਨਾ ਤੋੜ ਦੇਵੇ ਤੂੰ ਜਿਵੇਂ ਪਹਿਲੇ ਉਹਨੂੰ ਕਹਿਣ ਲੱਗੇ ਵੀ ਠੀਕ ਹੈ ਉਹ ਪਹਿਲਾਂ ਦੇਖ ਕੇ ਨੇ ਆ ਕੇ ਪੈਰ ਚੁੱਕਣਾ ਸ਼ੁਰੂ ਕੀਤਾ ਦੂਏ ਆ ਕੇ ਜ਼ੋਰ ਲਾਓ ਤੂੰ ਹਿੱਲਿਆ ਹੀ ਨਾ ਪੈਰ ਫਿਰ ਤੀਜਾ ਵੀ ਆ ਲੱਗਿਆ ਚਰਨ ਚੁੱਕਣ ਵਾਸਤੇ ਚੁੱਕਣ ਲੈ ਤੂੰ ਚਰਨ ਤੂੰ ਵੀ ਆ ਲਾ ਜ਼ੋਰ ਇਹਨਾਂ ਦੀ ਮਦਦ ਕਰ ਪੰਜਵਾਂ ਤਾਂ ਪਹਿਲਾਂ ਹੀ ਲੈ ਚੁੱਕਿਆ ਸੀ ਪ੍ਰਸਾਦ ਉਹਦਾ ਤੇ ਹੱਥ ਚੂਰਨ ਹੋ ਚੁੱਕਿਆ ਸੀ ਇਉਂ ਲਹੂ ਨਿਚੋੜਤਾ ਫੜਕੇ ਉਹਦੀ ਹੱਡੀਆਂ ਪੀ ਦਿੱਤੀਆਂ ਸੀ ਪੂਰਾ ਜਿਮ ਜਿਮ ਘੁੰਮ ਚੁੰਮ ਚੁੱਕ ਚੁੱਕਾ ਤਿਮ ਤਿਮ ਡੂ ਕਟਾਏ ਭਾਈ ਰਤਨ ਸਿੰਘ ਜੀ ਕਹਿੰਦੇ ਨੇ ਉਗੋ ਐਨ ਫਿਰਕੇ ਚੁੱਕਦਾ ਕਿਧਰ ਦੀ ਹੋ ਕੇ ਜ਼ੋਰ ਲਾਉਂਦਾ ਜਦੋਂ ਜਿਉਂ ਪੈਰ ਚੁੱਕ ਚੁੱਕ ਕੇ ਥੱਲੇ ਚੁੱਕਦੇ ਜ਼ੋਰ ਲਾ ਲਾ ਕੇ ਤਿਉਂ ਤਿਉਂ ਜੈਸੇ ਅੰਗਦ ਪਰ ਭਾਇਓ ਕਾਠ ਸੁਲੰਕਾ ਮਾਏ ਜਿਵੇਂ ਲੰਕਾ ਦੇ ਵਿੱਚ ਅੰਗਦ ਨੇ ਪੈਰ ਕੱਟ ਦਿੱਤਾ ਸੀਗਾ ਕਹਿੰਦੇ ਨੇ ਪਾਕੜ ਸਿੰਘ ਨੇ ਚਰਨ ਰੱਖਿਆ ਸੀਗਾ ਉਹ ਐ ਗੜਤਾ ਧਰਤੀ ਦੇ ਵਿੱਚ ਨੁਕਬਦਾ ਜਾਵੇ ਪੈਰ ਚੱਕਿਆ ਤੇ ਕੀ ਜਾਣਾ ਸੀ ਪਾਕੜ ਸਿੰਘ ਚਾਰਾ ਪਾਕੜ ਸਿੰਘ ਨੇ ਇਸ ਤਰ੍ਹਾਂ ਕਿਹਾ ਪਹਾੜੀਓ ਓਏ ਤੁਸੀਂ ਵਾਣ ਬਣੇ ਫਿਰਦੇ ਹੋ ਆਵੋ ਸੋਨ ਸਾਰਾ ਤੁਸੀਂ ਸਾਰੇ ਆਓ ਜਿਹੜੇ 500 ਆਏ ਬਣੇ ਸਾਰੇ ਆ ਕੇ ਚੁੱਕ ਕੇ ਵੇਖ ਲਓ ਆਪਦਾ ਬਲ ਲਾ ਲਓ ਕੋਈ ਕਸਰ ਨਾ ਰਹਿ ਜਾਈ ਸ਼ਰਮਿੰਦੇ ਸੋ ਮੁੜ ਗਏ ਡੇਰੇ ਸ਼ਰਮਿੰਦੇ ਹੋ ਗਏ ਪਿੱਛੇ ਇੱਥੇ ਡੇਰਾ ਪਾਇਆ ਸੀ ਉਹਨਾਂ ਨੇ ਸਾਰੇ ਉਤਰੇ ਸਨ ਸਪਾ ਸ਼ਰਮਿੰਦੇ ਹੋ ਕੇ ਪਿਆਨ ਮੁੜ ਕੇ ਡੇਰੇ ਨੂੰ ਛੋਟਾ ਸ਼ੇਰੇ ਐਂ ਭੱਜੇ ਜੇ ਛੁੱਟੇ ਅੱਜ ਸ਼ੇਰੇ ਅੱਜ ਕਹਿੰਦੇ ਨੇ ਬੱਕਰੀ ਨੂੰ ਜੇ ਬੱਕਰੀ ਤੋਂ ਸ਼ੇਰ ਤੇ ਸ਼ੇਰ ਤੋਂ ਬੱਕਰੀ ਛੁੱਟ ਜਾਵੇ ਤੇ ਇਉਂ ਭੱਜਦੀ ਹੈ ਵੀ ਹੁਣ ਜਾਨ ਬਚ ਗਈ ਹੈ ਮੇਰੀ ਇਉਂ ਭੱਜੇ ਹੁਣ ਡਰਗੇ ਹੋਰ ਭਜਨ ਪੰਦਰ ਫਰਮਾਇਆ ਫੇਰ ਬੰਦੇ ਨੇ ਇਸ ਤਰ੍ਹਾਂ ਕਿਹਾ ਉਹਨਾਂ ਪਹਾੜੀਆਂ ਨੂੰ ਹੋਰ ਬਾਦੂਰ ਪ੍ਰਤਿਆਇਆ ਵਕੀਰ ਜੋ ਬੰਦੇ ਬਹਾਦਰ ਕੋ ਆਏ ਸੀ ਰਾਜਿਆਂ ਦੇ ਕਹਿਣ ਲੱਗਾ ਕੋ ਹੋਰ ਭਜਨ ਪ੍ਰਤਿਆ ਲਓ ਇਹਦੇ ਤਾਂ ਤੁਸੀਂ ਫੇਲ ਹੋ ਗਏ ਜੇ ਸਿੰਘ ਦਾ ਚਰਨ ਨਹੀਂ ਚੁੱਕਿਆ ਗਿਆ ਹੁਣ ਹੋਰ ਗੱਲੋਂ ਰੱਖੋ ਸ਼ਰਤ ਕੀ ਰੱਖਦੇ ਹੋ ਹਮ ਆਪ ਦੇ ਤਾਂ ਤੁਜਾ ਗੜਾਏ ਉਹ ਕਹਿਣਗੇ ਉਹ ਤਾਂ ਚੁੱਪ ਕੀਤੇ ਸ਼ਰਮਿੰਦੇ ਹੋ ਗਏ ਸਨ ਤਾਂ ਤੁਜਾ ਕਹਿੰਦੇ ਨੇ ਨਿਸ਼ਾਨ ਨੂੰ ਕਹਿਣ ਲੱਗਾ ਲਓ ਹੁਣ ਮੈਂ ਨਿਸ਼ਾਨ ਕੱਟ ਦਿੰਦਾ ਧਰਤੀ ਤੇ ਮੇਰੇ ਨਿਸ਼ਾਨ ਨੂੰ ਕੋਈ ਪੱਟ ਕੇ ਵਿਖਾਵੇ ਪਰ ਕਰ ਸਕਦੇ ਹੋ ਗਿਰਾਏ ਤੁਸੀਂ ਸਾਰੇ ਹੀ ਬਣ ਲਓ ਜਿੰਨੇ ਵੀ ਤੁਹਾਡਾ ਜ਼ੋਰ ਲੱਗਦਾ ਹੈ ਸਾਰੇ ਆ ਕੇ ਤਾਕਤ ਨਾਲ ਕਰਾ ਦਿਓ ਝੰਡੀ ਮੇਰੇ ਨੂੰ ਡੇਗ ਦਿਓ ਤੁਜਾ ਨੂੰ ਬਾਤ ਨੂੰ ਜੋ ਮਨ ਕਹੇ ਕਹੇ ਭਜਨ ਮੰਨ ਕੇ ਚੰਗਾ ਜੀ ਇਹ ਸ਼ਰਤ ਵੇਖ ਲੈਂਦੇ ਹਾਂ ਜਾਈਏ ਦੂਰ ਤੋਂ ਡੇਗੋ ਕਟਵਾਈ ਇਉਂ ਕਰੋ ਡੇਰੇ ਤੋਂ ਦੂਰ ਕਿਤੇ ਕੱਟੋ ਜਿੱਥੇ ਅਸੀਂ ਸਾਰੇ ਆ ਕੇ ਜ਼ੋਰ ਲਾ ਸਕੀਏ ਡਰਦੇ ਤਾਂ ਇਤਨੇ ਨੇ ਕਿ ਜਿੱਥੇ ਬੰਦਾ ਬਹਾਦਰ ਬੈਠਾ ਨੇੜੇ ਨਾ ਕਦੇ ਸਾਰਿਆਂ ਨੂੰ ਮਾਰ ਕੱਤੇ ਤੇ ਦੂਰ ਕੱਢੋ ਜਿੱਥੇ ਅਸੀਂ ਸਾਰੇ ਆ ਕੇ ਜ਼ੋਰ ਲਾਈਏ ਨਾ ਸਾਡੇ ਰਾਜੇ ਵੀ ਵੇਖ ਲੈਣ ਇਹ ਕਰਕੇ ਸਭ ਰਾਜੇ ਹਮ ਦੇਖਣ ਆਏ ਕਿਉਂਕਿ ਰਾਜੇ ਦੇਖਣ ਆਏ ਨੇ ਸਾਰੇ ਵੀ ਅਸੀਂ ਵੇਖਦੇ ਹਾਂ ਆ ਝੂਠ ਤੋਂ ਲੈ ਪੁੱਟਾ ਪੁੱਟਿਆਏ ਤੇਰੀ ਗੱਲ ਦਾ ਸੱਚ ਝੂਠ ਉਹਨਾਂ ਨੂੰ ਸੱਲੀ ਹੋ ਜਾਏਗੀ ਇਸ ਕਰਕੇ ਡੇਰੇ ਆਪਣੇ ਤੋਂ ਦੂਰ ਕਰਕੇ ਲਾ ਦਿਓ ਫਿਰ ਬੰਦੇ ਜੀ ਐਸੋ ਉਚਾਰੇ ਬੰਦੇ ਬਹਾਦਰ ਨੇ ਇਸ ਤਰ੍ਹਾਂ ਉੱਤਰ ਦਿੱਤਾ ਇਹਨਾਂ ਨੂੰ ਘੁਮਾਓ ਸਭ ਲੈ ਤਲਵਾਰੀ ਇਉਂ ਕਰੋ ਤੁਸੀਂ ਸਾਰੇ ਤਲਵਾਰਾਂ ਲੈ ਕੇ ਆਓ ਖਾਲੀ ਹੱਥ ਆਉਣ ਦੀ ਲੋੜ ਨਹੀਂ ਜੇਕਰ ਜੇਕਰ ਤੁਮ ਤੇ ਪੱਟੀ ਨਾ ਜਾਏ ਮੇਰੀ ਧਜਾ ਕੱਢੀ ਹੋਈ ਜੇਕਰ ਤੁਸੀਂ ਨਾ ਪੱਟ ਸਕੋ ਹੱਥ ਨਾਲ ਤਾਂ ਫਿਰ ਇਉਂ ਕਰਕੇ ਵੇਖ ਲੈਣਾ ਉੱਤੇ ਕਣਸੋ ਛੁੱਟੋ ਕਟਾਏ ਉਦੋਂ ਨਿਸ਼ਾਨ ਆਪਣਾ ਬਾਂਸ ਵਿੱਚ ਚੜਿਆ ਹੀ ਲਾਇਆ ਸੀ ਉਸਨੇ ਕਹਿਣ ਲੱਗਾ ਤਲਵਾਰਾਂ ਨੂੰ ਕੱਟ ਦਿਆ ਜੇ
کہ ہتھاں نال نہ پٹیا جاوے تے کٹ دیا جی اس نوں ایوں کر کے بندے نے کل دتی دورا جو تم پٹ نہ سکو تو ایک تو کٹتے ہو لاس چلو اے کر لو میں تینوں ہور چھوڑ دیتا جی تھی میرے نشان میرے چوجا نہ کٹ سکو تلوار نال میرے نشان تنیاں لائیاں نے تارا لائیاں بچنڈی نشان صاحب نو تھی ایک لاس ہو تو لاسیں پاؤں سن تارا تو اجے بنیاں بھی نہیں سونی اس کر کے کہنا ایک لاس ہی کٹ دو ایک تنی وٹ کے وکھا دے میرے چنڈے دی مر دھیان نجے سر امر کرو مل تمرو سر ہوئے ناس پر ایک گل میں تم دس دے ہونی خیال رکھو اپنے سر کا وہ نہ ہو لاش بھی مار دے تلوار تھوڑے گھر چجتی ہوئے تو سر لو آ کے بیٹھ جاو نوکری تب جائے وکیل نے پولیس آئی وکیل جی سن جا کے راجیا نو دسی ہوں یہ شرط لاؤں ہے بندہ بہادر بھی میری تجا گڈی پٹ دو چور نہ پٹ دو ایک تنی کٹ دو تلوار نال کیوں کر لو اس گھر بندے تجا گڈائی ادھر بندے بہادر نے انہیں کیا سر دور کر کے کٹو بندے بہادر نے سنگا نو آگیا کی کہ دور سارے جتنے وہ آ سکن سارے اتے جا کے تجا کٹ دو سنوا دیا چمک دے یہ گلا سن کے وکیل تو راجے بڑے حیران جی ہو گئے اچمبا منیا انہوں نے بھی آئی گل ہے بھی ایک نشان ساتوں کٹیا نہ جائے ایک ڈنڈارا ساتوں پٹیا جائے پھر ادی تو کچھ بھی نہ ہوئے کہ چلو بھائی یہ اچمبا ہو کے حیران پریشان ہو کے تو وہ آدھے ہیں راجے گئے بندوں کچھ ڈٹ بند کرے تو آپ سب جی گلا کرتے ہیں کہ کدے بندہ نگاہ بند دینا ہوسڑی نہ دینا ہو رہا ہے وہ جی جادوگر منتر شنتر نہ کر لیتے ہیں بھی ایسی گل نہ کوئی ہوے دیوی دیو دیوی نج لگے مناونا یوں کر کے اپنے دیوتے دیویاں لگے مناؤ بھی ساری سہایتا کرو سڈے نگاہ بند والا جا منتر وہ نہ چلے دل ساری نگاہ بند کر دینا ہو سن سنے نہ دے کچھ منتر کو جا پاونا نج اپنے جو منتر بنائے ہوئے سنگے انہوں کا لگے جاپ کرنا پیروں کا منتر ہنومان کا منتر اس طرح کر کے جنگ جدہ کے چلتے ہیں منتر جنتر جی مہاراج سدھے پاتشاہ کی مدد گئے سن بھیم چند جہاں سی ہنومان کا منتر کا جاپ کرتا ہی لڑائی ویلے جو الف خان لڑن واسطے آیا سی پہاڑا دے سدگرو انہوں کی مدد گئے سن گے یوں کر کے لگے منتر جنتر پڑھ کے شکتی لاؤن سوا پیروں بات آیا انہوں نے سوا پیر کے منتر کا زور رہتا ہے وہ شکتی رہتی ہے اس کر کے جدو بندے باد نے آرڈر بھیجا بھی آؤ ہوں کٹ کے بکھاؤ کہ سوا پیر لنگ لیں سوا پیر دھندے تو بعد اسی آوا گے پٹن بندے منتر کو بےو کراو بندہ جو منتر ہے وہ بےو کراو پیا کر لیے تو تازہ تازہ منتر خرے چاہتے زور رکھتا ہوے جب بیا ہو جائے گا پھر ساڈا پل پی جائے گا پٹیا ہم کل کو آنا نہیں پھر اج تو نہیں کل نو پٹا کے سی آ کے کیوں کر کے راجے دو بندو جی جانے جانا بہادر تو پہلے جانتا سی انہوں نے منہ دیا انہوں نے من وچ کی ہے کیوں یہ کرنا چاہتے ہیں جی وہ ترک سی نا اپنے جنک دے دوارے اتنے تو راون نے آخا میں پہلے ہی چک کے بے گیا وا کہ کل سبھا میں کدے پوچھا نہ ہو جا تو رات نو آ کے زور لاؤ لگیا ہوں وہ تو ایک رائج نہ تان چکیا گیا بارہ تنک سا شیوا دے تنک سن گے یہ رشیا دی ہڈیاں تو بنائے گئے سن اس ٹائم کی گل ہے جب راکشاں دے دیوتیاں دا یدھ ہویا سیگا وہ رشی لوگ جڑے بڑے تپکی ہوندے سی جپکی ہوندے سیگے کدے دس پائی انہوں نے بھی فلانے فلانے رشی دی ہڈیاں دا جے تنک بنایا جائے تا پھر وہ ترک دے نال یہ تیراک جڑے جتے جان گے تو انہوں نے وہ رشی منی بٹھائے تے انہوں دے اتنے لون لگا دیتا لون لا دیا کر لون لگے تو گواں چھڑکیاں وہ چٹ چٹ کے وہ سارا ماس تو چٹ گئیاں تے ہڈ نکل آئے انہوں ہڈا دے پھر تنک بنائے سن گے جو ایک کنس کول پیا سی اتنے پتھرا ایک جنک راجے کول پیا سیگا ایک سیگا جو اوتار سیگا اپنے رام چندر کے ویلے پرس رام
ਇੱਕ ਪਰਸ਼ੁਰਾਮ ਕੋਲ ਸੀਗਾ, ਇੱਕ ਸ਼ਿਵਾ ਦੇ ਕੋਲ ਆਪਣੇ ਕੋਲ ਸੀਗਾ, ਜੋ ਚਾਰ ਬਣੇ ਸਨ ਉਹ ਤਨਕ ਜਿਵੇਂ ਨਹੀਂ ਸੀ ਚੱਕਿਆ ਜਾਂਦਾ, ਨਹੀਂ ਸੀ ਹਿਲਦਾ, ਤੇ ਸੀਤਾ ਅੰਮ੍ਰਿਤ ਵਿਚ ਜਦੋਂ ਜਾ ਕੇ ਉਹ ਸੇਵਾ ਕਰਦੀ ਸੀ, ਪੂਜਾ ਕਰਦੀ ਸੀ, ਉਹ ਇੱਕ ਹੱਥ ਨਾਲ ਚੱਕ ਕੇ ਝਾੜੂ ਦੇ ਦਿੰਦੀ ਸੀ ਥੱਲੇ, ਤੇ ਰਾਵਣ ਜਿਹੜਾ ਸੀ ਉਹਨੇ ਜਤਨ ਕੀਤਾ ਉਹ ਤੋਂ ਹਿੱਲਿਆ ਹੀ ਨਾ, ਫਿਰ ਰਾਮ ਚੰਦਰ ਜੀ ਨੇ ਉਹ ਤੋੜਿਆ ਸੀ ਤਨਕ, ਜਿਵੇਂ ਕ੍ਰਿਸ਼ਨ ਭਗਵਾਨ ਨੇ ਇੱਥੇ ਮਥੁਰਾ ਦੇ ਵਿਚ ਤੋੜਿਆ ਸੀ, ਸੱਤ ਟੁਕੜੇ ਕਰਦੇ ਸੀਗੇ, ਇਸੇ ਤਰ੍ਹਾਂ ਰਾਮ ਜੀ ਨੇ ਜਦ ਧਨ ਖਿੱਚਿਆ ਉਹਦੇ ਸੱਤ ਟੁਕੜੇ ਹੋ ਗਏ ਸਨ। ਇਹ ਕਰਕੇ ਦੱਸਦੇ ਹਨ ਕਿ ਆਪਣਾ ਇਸ ਤਰ੍ਹਾਂ ਦੀਆਂ ਕਲਾ ਦਿਖਾਉਂਦਾ ਸੀ ਬੰਦਾ ਬਹਾਦਰ। ਤੇ ਪਹਾੜੀਏ ਜਿਹੜੇ ਨੇ ਉਹ ਕਹਿੰਦੇ ਵੀ ਇਹਦਾ ਮੰਤਰ ਪਹਿਲਾਂ ਕਰੀਏ, ਮੰਤਰ ਤਾਕਤ ਬੜੀ ਹੈ, ਕਿਉਂ ਕਰਕੇ ਜੇ ਆਪ ਲੋਕੇ ਪਟਿਓ ਜਾਓ ਹਮ ਤੁਮਕੋ ਦਿਓ ਜੈ ਪੀਰਾਓ। ਬੰਦੇ ਬਹਾਦਰ ਨੇ ਕਿਹਾ ਉਹ ਤੁਹਾਡੇ ਮਨ ਚ ਵੀ ਰਾਤ ਨੂੰ ਪੜ ਜਾਂਦੇ, ਸਾਰੇ ਇਕੱਠੇ ਹੋ ਕੇ ਪੜ ਦਿਆਂਗੇ, ਤਾਂ ਬੰਦਾ ਕਹਿਣਗਾ ਚਾਹ ਵੀ ਮੈਂ ਤੁਹਾਨੂੰ ਰਾਹ ਦਿੱਤਾ। ਕੋਈ ਜਾਣਦਾ ਸੀ ਉਹਨਾਂ ਦੇ ਮਨ ਦੀਆਂ ਇਹ ਕੀ ਚਾਹੁੰਦੇ ਨੇ, ਕਹਿੰਦਾ ਇਹ ਖੁੱਲਿਆ ਤੁਹਾਨੂੰ ਚੱਲ ਰਾਹ ਦੀ ਲਾ ਕੇ ਵੇਖ ਲਓ ਜ਼ੋਰ। ਇਸ ਰਾਤ ਨੂੰ ਕਹਿੰਦੇ ਨੇ ਇਹ ਦੁਸ਼ਟ ਪਹਾੜੀਆਂ ਨੇ ਰਾਤ ਨੂੰ ਆ ਕੇ ਲਾਇਆ ਜ਼ੋਰ, ਫੌਜ ਲਿਆਂਦੀ ਤਗੜੇ ਤਗੜੇ ਜਵਾਨ ਮਲ ਲਿਆਂਦੇ, ਤੇ ਪੱਟੋ ਬਈ ਬੜਾ ਜ਼ੋਰ ਯਤਨ ਕੀਤਾ ਉਹਨਾਂ ਨੇ, ਨਿਸ਼ਾਨ ਨਾ ਪੱਟਿਆ ਗਿਆ। ਸਾਰੇ ਜ਼ੋਰ ਲਾਏ ਉਹਨਾਂ ਨੇ, ਵੱਢਣ ਦਾ ਵੀ ਜ਼ੋਰ ਲਾਇਆ, ਪੱਟਣ ਦਾ ਵੀ ਜ਼ੋਰ ਲਾਇਆ, ਜਦੋਂ ਐ ਥੱਕ ਗਏ ਨਾ ਤੇ ਨੀ ਪੱਟੀਦਾ, ਉਹ ਤਾਂ ਐ ਹੋ ਗਿਆ ਜਿਵੇਂ ਅੰਗਦ ਨੇ ਲੱਤ ਰੱਖੀ ਸੀ ਲੰਕਾ ਵਿਚ। ਲਾਸ਼ ਕੱਟਣ ਵਾਸਤੇ ਉਹਨੇ ਕਿਹਾ ਮੇਰੀ ਲਾਸ਼ ਹੀ ਕੱਟ ਦਿਓ ਤਲਵਾਰ ਨਾਲ, ਜਦੋਂ ਤਲਵਾਰ ਲੱਗੇ ਚਲਾਉਣ ਉਹਦੇ ਲਾਸ਼ ਦੇ ਉੱਤੇ ਆਏ, ਜਦੋਂ ਵੇਖਿਆ ਤੇਗ ਦਾ ਮੂੰਹ ਤਾਂ ਗਲ ਨੂੰ ਆਉਂਦਾ ਹੈ, ਉਹ ਗਲ ਵੱਢਣ ਪੈਂਦੀ ਹੈ, ਉਹ ਲਾਸ਼ ਨੂੰ ਅਗਾਰਦੇ ਨੇ, ਉਹ ਹਿੰਮਤ ਨਹੀਂ ਪੈਂਦੀ ਬੰਦੇ ਨੇ। ਪਹਿਲੇ ਦੱਸਦਾ ਸੀਗਾ ਪਿਆਰ ਦੇ ਗਲ ਦਾ ਧਿਆਨ ਰੱਖਿਓ, ਕਦੇ ਸਿਰ ਨਾ ਲੈ ਜਾਂਦਾ ਹੋਵੇ, ਇਸ ਕਰਕੇ ਉਹਨਾਂ ਨੂੰ ਖਿਆਲ ਸੀ, ਤੇ ਜੇ ਉਹ ਨਾ ਦੱਸਿਆ ਹੁੰਦਾ ਤਾਂ ਫਿਰ ਜ਼ਰੂਰ ਗਲ ਕਟਾ ਲੈਂਦੇ, ਉਹਨੇ ਚਲਾ ਦੇਣੀ ਸੀ, ਉਹ ਗਲ ਚੋਚਣੀ ਸੀ ਆ ਕੇ। ਇਹ ਕਰਕੇ ਜੋ ਬੰਦਾ ਬਹਾਦਰ ਉੱਥੇ ਬਹਿ ਕੇ ਜ਼ੋਰ ਲਾ ਰਿਹਾ ਹੈ, ਦੱਸ ਰਿਹਾ ਉਹਨਾਂ ਨੂੰ ਪਹਾੜੀਆਂ ਦਾ ਬਲ ਨਹੀਂ ਚੱਲਦਾ, ਉਹਨੇ ਵੇਖਿਆ ਜੋ ਗੱਲ ਨੂੰ ਆਉਂਦੀ ਹੈ, ਮੋੜ ਕੇ ਮਿਆਨ ਚ ਪਾ ਲਈ ਤਲਵਾਰ, ਨਮਸਕਾਰ ਹੋਏ ਦੂਰ ਕਢਾਏ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ, ਉਹਨਾਂ ਨੇ ਮੱਥਾ ਟੇਕ ਕੇ ਦੂਰ ਖੜੇ ਹੋ ਗਏ, ਫੇਰ ਹੀ ਆਪਣੇ ਨੂੰ ਪੱਟਿਆ ਪੱਟਿਆ ਜਾਣਾ, ਦੇਖੋ ਆਏ ਸੋ ਜੋ ਹੋਰ, ਕਹਿਣ ਲੱਗਾ ਚੰਗਾ ਹੁਣ ਹੋਰ ਵੇਖ ਲਓ ਬਈ, ਹੋਰ ਕੋ ਪ੍ਰਤੱਗਿਆ ਲੈ ਲਓ, ਉਹਨਾਂ ਕੋ ਮਨ ਚ ਰਹਿ ਜਾਂਦੀ ਹੋਵੇ ਵੀ ਅਸੀਂ ਇਹਨਾਂ ਕਰਕੇ ਵੇਖਿਆ, ਜਿਹੜਾ ਜਤਨ ਹੁੰਦਾ ਤੁਹਾਡੇ ਕੋਲੋਂ ਕਰ ਲਓ, ਮੈਂ ਤੁਹਾਨੂੰ ਖੁੱਲਾਂ ਦਿੱਤੀਆਂ ਹਨ। ਇਹ ਕਰਕੇ ਜਦੋਂ ਬੰਦੇ ਵਿਹਾਰ ਨੇ ਕਿਹਾ ਹੁਣ ਹੋਰ ਵੇਖ ਲਓ ਬਈ, ਤਾਂ ਲਾ ਕੇ ਸਭ ਸ਼ਰਮਿੰਦੇ ਭੈ, ਉਹ ਦੇਖ ਕੇ ਜੋ ਕਿ ਸਾਰਾ ਕੰਮ ਸ਼ਰਮਿੰਦੇ ਹੋ ਗਏ, ਪਹਾੜੀਆਂ ਨੂੰ ਹੁਣ ਭਾਵ ਜ਼ਰੂਰਤ ਨਹੀਂ ਪੈਂਦੀ ਜੇ ਕੋਈ ਕੋਈ ਗੱਲ ਕਰਨਾ, ਆਰਨ ਆਏ ਨਾਰ ਜਿਮ ਭੈ, ਨਾਰ ਕਹਿੰਦੇ ਨੇ ਧੌਣ ਦੀ ਜਿਹੜੀ ਹੱਡੀ ਹੁੰਦੀ ਹੈ, ਗਰਦਨ ਐ ਨਵਾ ਕੇ ਨਾ ਜਿਵੇਂ ਔਰਤਾਂ ਸ਼ਰਮਿੰਦੀਆਂ ਹੋ ਕੇ ਨੀਵੀਂ ਪਾ ਕੇ ਲੰਘ ਜਾਂਦੇ, ਕੁੰਡ ਕੱਢ ਕੇ ਜੋ ਸ਼ਰਮਿੰਦੇ ਹੋ ਕੇ ਬਿਜਾਨ ਮੁੜ ਗਏ, ਜੈਸੇ ਦੁਆਰੇ ਜਨਕ ਕੇ ਤੈਓ ਤਨਖਿਆ ਖਾਣ। ਭਾਈ ਰਤਨ ਸਿੰਘ ਕਹਿੰਦੇ ਜੈਸੇ ਜਨਕ ਦੇ ਦੁਆਰੇ ਤੇ ਉਹ ਸ਼ਰਤ ਰੱਖੀ ਗਈ ਸੀ, ਸੀਤਾ ਦਾ ਉਹਦੇ ਨਾਲ ਸੁਮਰ ਹੋਵੇਗਾ, ਉਹਦੇ ਨਾਲ ਸ਼ਾਦੀ ਹੋਵੇਗੀ, ਜਿਹੜਾ ਤਰਕ ਚੁੱਕ ਦੇਵੇਗਾ ਇਹ ਤਰਕ ਦਾ ਚਿੱਲਾ ਚੜਾ ਦੇਵੇਗਾ, ਜੇ ਉਹ ਤਰਕ ਜਿਵੇਂ ਭਾਵ ਕੇ ਸੁੱਧ ਨੂੰ ਚੁੱਕਿਆ ਗਿਆ, ਬੜੇ ਬੜੇ ਆ ਕੇ ਰਾਜੇ ਲੱਗੇ ਜ਼ੋਰ ਲਾਉਣ, ਜਦੋਂ ਚੁੱਕਦੇ ਜ਼ੋਰ ਦੇ ਨਾਲ ਆਪਣੇ ਉਹ ਪੁੱਠਾ ਜਾ ਪੈਂਦਾ ਹੈ ਜ਼ੋਰ ਲਾ ਕੇ, ਤੇ ਤਰਕ ਹਿਲਦਾ ਨੀ ਆਪਣੀ ਜਗ੍ਹਾ ਉੱਤੋਂ। ਇਸ ਤਰ੍ਹਾਂ ਕਰਕੇ ਸ਼ਿਆਨ ਜਿਹੜਾ ਸੀਗਾ ਝੰਡਾ ਆਕੀ ਹੋ ਗਿਆ ਸਭ ਤੋਂ, ਰਾਜੇ ਨੱਠੇ ਉਹ ਥੱਕ ਕੇ ਚੱਕ ਕੇ ਪੱਟ ਕੇ ਸਭ ਜ਼ੋਰ ਲਾ ਕੇ, ਉਹ ਸਗੋਂ ਡੂੰਘੀ ਹੋ ਗਈ ਦਸ਼ਾ ਜਿਹੜੀ ਸੀਗੀ, ਜ਼ੋਰ ਲਾ ਕੇ ਪਿੱਛੇ ਭੱਜ ਗਏ ਸਾਰੇ ਸ਼ਰਮਿੰਦੇ ਹੋ ਕੇ, ਤਾਂ ਫਿਰ ਬੰਦੇ ਬਹਾਦਰ ਨੇ ਕਲੂਰੀਏ ਨੂੰ ਐ ਕਿਹਾ, ਜੋ ਗੇ ਮੁੱਟ ਰਿਆਸਤ ਸੀਗੀ ਇਹਦੇ ਨਾਲ ਚੱਲ ਰਿਹਾ ਸੀ ਕਾਰਜ, ਇਹਨੇ ਦੂਜੇ ਰਾਜੇ ਬੁਲਾਏ ਸੀ ਰਿਆਸਤਾਂ ਦੇ, ਤੇ ਉਹਨੂੰ ਇਸ ਤਰ੍ਹਾਂ ਕਹਿਣ ਲੱਗਾ ਹੁਣ ਐ ਹੋਰ ਕਰ ਲਾ, ਹੋਰ ਪ੍ਰਤੱਗਿਆ ਲੈ ਲੈ ਸਾਡੀ, ਆਪਣ ਕਰੋ ਤਕੜਾਇਆ, ਜਿਲ੍ਹਾਗੜ੍ਹ ਕਿਲੇ ਨੂੰ ਕਹਿੰਦੇ ਨੇ ਆਪਣੇ ਕਿਲੇ ਨੂੰ ਤਕੜਾ ਕਰ ਲੈ,
हाकी कर लै तगड़े किले इंतजाम कर लै पूरिया वोदिया भाव तगड़ाइया कर लै असि तेरा किला तोड़ के विखावे फौज पड़े तेरे किले जिनी फौज अंदर जा सकती है उन्नी फौज जमा कर लै और भाई राजेंद्र खान अपने जेड़े तेरे मतहत राजे ने भाई राजे सारे देवता ब्याज उन्होंने फौजा लै आ किले बचाने वास्ते उन्होंने खड़ा कर लै फौजा मत दिया भाई किला तेरा टुट ना सके जिमें पूरिया तकड़ाइया कर लाने किला कायम किया है कैलूर का किला जो जंगी किला फौज वार के हाथी मूहरे खड़े किए जिमें पंस ने किए कबड़िया पीड़ हाथी जो कृष्ण भगवान रंग घूम बनाई ना सद्या भी मैं तंग यज्ञ करना है ते आओ ओद शामिल होवो उदो कृष्ण भगवान तो इन्होंने भरा जेड़ा बलराम सिगा जिन्हों अली भी कहते मुसली धर्म भी कहते बड़े ना से बड़ा वह सेवक से भगवान का जो कि कृष्ण भगवान जेड़े विष्णु का अवतार सन गए विष्णु की सेजा उ शेषनाग की सेजा उत्ते विराजते ने जेड़ा सिगा बलराम यह शेषनाग सिगा सेवक नाल आया होया सिगा यह भी महाबली शेषनाग जेड़ा सिगा इं करके आप दोवें भरा जड़े सन ये उत्थे गए इन्होंने कहा पिता तू आग्या लई नंद तो कि सानू आग्या दे असीं शहर का वेख आईए कहिंदे वेख आओ शहर वेखण गए उत्थे कई कौतक कीते जिथे वह तरख रखे हुआ सी उत्थे पहरेदार खड़े सन जिस तरख का यग कर रहे सन उत्थे गए तो उन्होंने रोकया पहरेदार नूं अगे नहीं जाना ते कृष्ण भगवान महाराज जी ने पंजे हिलाए तो डिग डिग के मर गए पे सारे पहरेदार उन्होंने मार के तंग जड़ा उन चक के खिंचया दब के दिल सत पकड़े हो गए इतनी आवाज हो गई तरथल पै गया जिथे रंग भूम बनाई थी कंस बैठा से कचहरी लग उथे भी आवाज सुनी भी की हो गया है भाव जिमें कोई भयंकर आवाज निकलती है तो तंग के आवाज निकली सी सो उथे बड़ा इंतजाम किया कवलिया पीड़ वर गए जिद 18,000 हाथी का बल से वह हाथी मूहे खड़ा किया हुक्म किया जो कृष्ण इस रस्ते आवे तो उद हाथी मस्त करके शराबा पिला के खड़ा किया हो चरवा दी तू उन्होंने पुरवा नहीं समझनी तो जो आए भगवान तो उसने कहा लड़के इधर नहीं जाना उन्हें कहा पासे घर तू हाथी असी लंघना अगे उसने इशारा हाथी न कर दिता हाथी पै गया अगो तब भगवान ने छेती फड़ के ना पर सुंड फड़ लिया बलराम ने पूछ फड़ दी जिमें बच्चे खेला कर दे ना आयो उन घुमाई फिर उसे हाथी का जोर कोई ना चले एडे बली हाथी का घुमा घुमो के जो उत्ते उतवान बैठा बच्चे वह घुमदा है और छड़ के हाथी का उसका तंद पट लिया एक मथे च मारिया भगवान ने तो उसे ढेरी हो गया उन्होंने मार के तथवान मारिया उसे दंत के नाल एक छड़िया भी मर गया क्योंकि लंघ सन मुष्ट जरा राक्ष बड़ा मल सी मुष्ट चलूर दो मल संघे जो भरा उन्होंने फटकाया जो तलवार खिंच गए कलसगढ़ा से मार के शाल जाके पिछो के संद फड़ लिया क्योंकि पिछे राजे पिछे केसर के उत्ते मुकट लाते होंगे सके फड़ के केसा तो धरती से पटकाया पार बुलाया इं अजय शस्त्र विद्या सीखनी सी भगवान ने इं हथ मुक्की के नाल ही मोर्चा फतेह कर दिता मगरों सिखते हैं जाके जद माता पिता ने मिले अपने नाने छुड़वा लिया कसते प्यो नदों जाके फिर शस्त्र विद्या सीखी ना पढ़े सन तो भाई साहब जी प्रमाण देंगे ने जिमें जनक के द्वारे उ तनखा की हो गया इस तरह अपना इंतजाम किया इन्होंने हाथी कढ़ाए मूहरे रंग घूमते भी जो सिंह आदो शर्त लागी सी मेरे पांच सिंह आने तेरा किला कटा की कर ला पंजे तोड़ देंगे इक्के तीर ना चारे चूलां कट देंगे तेरे धरते दियां और एक एक तीर ना तेरे हाथी पार बुलाएंगे लै ऑन कर ला रोक कर लै तो इन्हें पहाड़िया ने कलूरिया ने किला पूरा हाकी कर लिया मदद मंगा लिया फौजा सद लिया आफाजत वास्ते
ਹਰੇਕ ਸਾਰੀ ਫੌਜ ਆ ਕੇ ਸਿੰਘਾਂ ਦੀ ਪਵੇਗੀ ਇਹ ਕਰਕੇ ਇਹ ਸਾਰੀਆਂ ਪ੍ਰਤਿਗਿਆ ਲੈ ਰਹੇ ਨੇ ਅਜੇ ਬਹਾਦਰ ਸਿੰਘ ਇੱਕ ਤੀਰ ਸੌਣ ਦੇਵੇ ਸਭ ਨੂੰ ਗਿਰਾਏ ਅਤੇ ਬੰਦਾ ਬਹਾਦਰ ਆਗਿਆ ਕਰਦਾ ਮੇਰਾ ਬਹਾਦਰ ਸਿੰਘ ਇੱਕ ਤੀਰ ਮਾਰੇਗਾ ਸਾਰੇ ਦਰਵਾਜ਼ੇ ਗਿਰ ਜਾਣਗੇ ਕਿਲੇ ਦੇ ਜਿੰਨੇ ਨੇ ਦੋਰਾ ਸੌ ਬੰਦੇ ਜੀਮ ਕੇ ਉਹ ਮੰਡੀ ਬਾਲ ਵਜ਼ੀਰ ਬੁਲਾਏ ਅਤੇ ਮੰਡੀ ਸੰਕੇਤ ਮੰਡੀ ਦਾ ਰਾਜਾ ਸੀ ਉਹਦਾ ਵੀ ਵਜ਼ੀਰ ਆਇਆ ਹੋਇਆ ਸੀ ਇਉਂ ਇਨ੍ਹਾਂ ਨੂੰ ਕਹਿ ਕੇ ਇਹ ਸ਼ਰਤ ਬੰਨ ਕੇ ਤਾਂ ਉਹਨੂੰ ਬੁਲਾਇਆ ਵਕੀਲ ਨੂੰ ਕਹਿਣ ਲੱਗਾ ਕਰ ਸੁਣ ਆਪਣੇ ਰਾਜੇ ਨੂੰ ਖਬਰ ਕਰ ਦੇ ਕਰ ਤੋਂ ਘਰ ਤੋਂ ਮੈਂ ਅਗਲਾ ਦੱਸੂ ਆਏ ਕੱਲ ਤੇਰੇ ਮਹਿਲਾਂ ਨੂੰ ਅੱਗ ਲੱਗ ਜਾਣੀ ਹੈ ਰਾਜੇ ਨੂੰ ਦੱਸ ਦੇ ਔਰ ਆਕਾਸ਼ ਤੋਂ ਆਵੇਗੀ ਅੱਗ ਤੇ ਰਾਜੇ ਦੇ ਮਹਿਲਾਂ ਨੂੰ ਲੱਗ ਜਾਏਗੀ ਫੂਕ ਦੇਵੇਗੀ ਪੈਂਦੇ ਰਾਜੇ ਤਾਂ ਖਬਰ ਕਰ ਦੇ ਆਪਣੇ ਰਾਜੇ ਨੂੰ ਖਬਰ ਕਰ ਦੇ ਵੀ ਉਹਦੀ ਬੱਚਤ ਵਾਸਤੇ ਇੰਤਜ਼ਾਮ ਕਰ ਲਵੇ ਔਰਤ ਪਾਣੀ ਭਰ ਦੇ ਅਜੇ ਪਾਣੀ ਭਰ ਕੇ ਵੀ ਅੱਗ ਬੁਝਾਉਣ ਵਾਸਤੇ ਇੰਤਜ਼ਾਮ ਕਰ ਲੈ ਯਤਨ ਕਰ ਲੈ ਸਾਰੇ ਯਤਨ ਕਿਆ ਕਰ ਲੱਗਾ ਨਾਲ ਹੀ ਵਰਦੇ ਤਾਂ ਵੀ ਗਰੀਬਾਂ ਦੇ ਘਰ ਨੂੰ ਨਹੀਂ ਲੱਗੇਗੀ ਸਿਰਫ ਰਾਜੇ ਦੇ ਘਰ ਨੂੰ ਸਾੜੇਗੀ ਲਓ ਰਾਜੇ ਘਰ ਸਭ ਜਲ ਜਾਗ ਤਾਂ ਰਾਜੇ ਨੇ ਜਾਗ ਕੇ ਸਾਰੀ ਫੌਜ ਨੂੰ ਪਾਣੀ ਭਰ ਕੇ ਇੰਤਜ਼ਾਮ ਕੀਤਾ ਹੋਇਆ ਸੀਗਾ ਵੀ ਜੇ ਅੱਗ ਲੱਗ ਜੀ ਤੇ ਮੈਂ ਬੁਝਾ ਲਵਾਂਗਾ ਰਾਜੇ ਜਦੋਂ ਸੁੱਕੀ ਵਜ਼ੀਰ ਨੇ ਜਦੋਂ ਸਾਰੀ ਗੱਲ ਦੱਸਤੀ ਰਾਜੇ ਆਪਣੇ ਨੂੰ ਤੇ ਰਾਜੇ ਨੇ ਸਾਰਾ ਬੰਦੋਬਸਤ ਕਰ ਲਿਆ ਰਾਤ ਦੀ ਵਡਵਾਓ ਵਜੀ ਮੈਂ ਦੂਏ ਨਿਸ਼ਾਨ ਸੁੱਕੀ ਨਾ ਅੱਧੀ ਰਾਤ ਦਾ ਟਾਈਮ ਸੀਗਾ ਆਹ ਅੱਗ ਲੱਗੀ ਕਾਸ਼ ਤੋਂ ਟਿਕ ਪਈ ਅੱਗ ਆ ਕੇ ਤੇ ਅੱਗ ਲੱਗ ਪਈ ਤੇ ਉਧਰ ਹਵਾ ਵੀ ਤੇਜ਼ ਹੋ ਗਈ ਹਵਾ ਦੇ ਜ਼ੋਰ ਨਾਲ ਅੱਗ ਫੈਲ ਜਾਂਦੀ ਹੈ ਇਕਦਮ ਹੀ ਇਹ ਕਰਕੇ ਭਾਈ ਆਉਣ ਨੌਕਰ ਜਾ ਬਲ ਜਾ ਅੱਗ ਗਈ ਇਹ ਰਾਜੇ ਦੇ ਮਹਿਲਾਂ ਨੂੰ ਲੱਗ ਗਈ ਹਵਾ ਦੇ ਜ਼ੋਰ ਨਾਲ ਅੱਗ ਦੂਸਰਿਆਂ ਨੂੰ ਗਈ ਗਰੀਬਾਂ ਦੇ ਘਰਾਂ ਨੂੰ ਮੀਂਹ ਤਾਂ ਸੋ ਬੁਝ ਗਈ ਉਸ ਤੋਂ ਆਕਾਸ਼ ਤੋਂ ਮੀਂਹ ਪੈ ਗਿਆ ਜ਼ੋਰ ਦਾ ਅਤੇ ਸਾਰੀ ਅੱਗ ਬੁਝ ਗਈ ਖਤਮ ਹੋ ਗਈ ਹੈ ਸਿਰਫ ਰਾਜੇ ਨੇ ਮਹਿਲਾਂ ਨੂੰ ਸਾੜਿਆ ਸੈਨਮਾ ਚਿੰਤਾ ਆਈ ਸਿੱਧ ਸੈਨ ਰਾਜੇ ਦਾ ਨਾਂ ਹੈ ਜੋ ਇੱਥੇ ਸੰਕੇਤ ਮੰਡੀ ਦਾ ਰਾਜਾ ਸੀਗਾ ਉਹਦੇ ਮਨ ਚ ਚਿੰਤਾ ਹੋ ਗਈ ਹੈ ਪਹਿਲੇ ਦਸਤਾਂ ਨੇ ਮੇਰੀ ਮਹਿਲ ਸੜ ਕੇ ਸੁਆਹ ਹੋ ਗਏ ਨੇ ਤੇ ਇਹਨੂੰ ਤਾਂ ਸਾਰਾ ਪਤਾ ਹੈ ਤੇ ਕਰਾਮਾਤੀ ਹੈ ਇਹਦੇ ਕੋਲ ਤਾਂ ਸਾਰੇ ਬੰਦੋਬਸਤ ਹੈਗੇ ਇੰਤਜ਼ਾਮ ਹੈਗੇ ਕਰਾਮਾਤ ਬੰਦੇ ਵਿਖ ਲਏ ਇਹ ਬੰਦੇ ਬਹਾਦਰ ਕਰਾਮਾਤ ਹੈ ਵੇਖ ਲਈ ਉਹਨੇ ਚੰਗੀ ਤਰ੍ਹਾਂ ਲਲਕਾਰੇ ਨੇ ਵਜ਼ੀਰ ਬੁਲਾਏ ਉਹਨੇ ਹਲਕਾਰੇ ਭੇਜੇ ਮਗਰ ਵਜ਼ੀਰ ਨੂੰ ਸੱਦ ਲਿਆ ਆਪਣੇ ਕੋਲ ਸਲਾਹ ਕਰਨ ਵਾਸਤੇ ਬੰਦੇ ਉਲੜੇ ਨਾ ਜਾਏ ਗੱਲ ਕਰਦੇ ਵਜ਼ੀਰ ਸਾਹਿਬ ਵਿੱਚ ਬੰਦਾ ਐਡਾ ਕਲਾ ਵਾਲਾ ਸਾਤੋਂ ਤੇਰੀ ਲੜੀ ਦੱਸ ਅਸੀਂ ਤਾਂ ਹੁਣੇ ਹੀ ਮਾਫ਼ੀ ਮੰਗਦੇ ਹਾਂ ਵੀ ਸਾਡੀ ਉਹਦੀ ਕੋਈ ਲੜਾਈ ਨਹੀਂ ਕੌਣ ਮਿੱਥੋ ਮਨ ਕੋ ਸਾਜ ਉਹਨੇ ਮਿੱਥੋ ਮਿਲਣ ਕੋ ਸਾਜ ਰਾਜੇ ਸਿੱਧ ਸੈਨ ਨੇ ਵੀ ਮੈਂ ਮਿਲਾਪ ਕਰ ਲਵਾਂ ਬੰਦੇ ਬਹਾਦਰ ਦੇ ਨਾਲ ਇਹ ਸਲਾਹ ਮਸ਼ਵਰਾ ਕਰ ਲਿਆ ਵਜ਼ੀਰਾਂ ਨੂੰ ਸਦਕੇ ਕਈ ਕਾਨੂੰਨ ਫੌਜ ਉਸ ਭਾਜ ਕਿਉਂਕਿ ਕਾਨੂੰਨ ਤੇ ਫੌਜ ਜਦੋਂ ਬੰਦੇ ਬਹਾਦਰ ਦੀ ਤਾਕਤ ਵੇਖ ਲਈ ਤੇ ਕਾਨੂੰਨ ਤੋਂ ਫੌਜ ਜਿਹੜੀ ਸੀ ਨਾ ਰਾਜੇ ਦੀ ਇਹ ਭੀਮਟਨ ਦੀ ਉਹ ਸਾਰੀ ਭੱਜ ਗਈ ਛੱਡ ਕੇ ਅੱਗੇ ਚਲੋ ਪ੍ਰਸੰਗ ਪਰ ਜੋ ਕਾਨੂੰਨ ਸੀਸ ਵਿਹਾਏ ਭਾਈ ਰਤਨ ਸਿੰਘ ਸੁਣੋ ਖਾਲਸਾ ਜੀ ਅਗਲਾ ਪ੍ਰਸੰਗ ਕਿਵੇਂ ਇਹਨਾਂ ਦੇ ਸਿਰ ਜਿਹੜੇ ਰਾਖੀ ਕੀਤੇ ਨੇ ਕਿਲੇ ਫਿਲਹਾਲ ਕੀ ਕਰਕੇ ਅੰਦਰ ਫੌਜ ਪਠਾਈ ਹੈ ਮਦਦਾਂ ਮੰਗਾਈਆਂ ਨੇ ਇਹਨਾਂ ਸਿਰ ਕਿਵੇਂ ਵਿਹਾਈ ਫਿਰ ਕੀ ਭਾਣਾ ਵਰਤਿਆ 1300 ਮੀਂਹ ਚੀਏ ਕੱਟੇ ਖੂਹ ਬਣਾਏ ਅੰਦਰ ਕਿਲੇ ਦੇ 1300 ਮੀਂਹ ਚੀਏ ਇਹ ਮਿੰਨੀਆਂ ਕੌਮ ਹੈ ਜਿਹੜੀ ਇੱਥੇ ਵੱਡੇ ਜਵਾਨ ਨੇ ਵੱਡੇ ਸਿਪਾਹੀ ਉਹ ਕਿਵੇਂ ਸਿੰਘਾਂ ਨੇ ਝਟਕਾਏ ਹਨ ਜਾ ਕੇ ਅੰਦਰ ਉਹ ਸਾਰੀ ਵਿਥਿਆ ਦੱਸਦੇ ਹਨ ਬੇਟਾ ਬੰਦੇ ਕੈਲੂਰੀਅਨ ਫਰਮਾਇਓ ਤਾਂ ਬੰਦੇ ਬਹਾਦਰ ਨੇ ਕੈਲੂਰੀਆਂ ਨੂੰ ਕਿਹਾ ਤੁਸੀਂ ਆਪਣੇ ਕਰਤਬ ਦਿਖਾਓ ਤੁਸੀਂ ਵੀ ਕੋਈ ਵਿਖਾਓ ਕੌਤਕ ਕੋਈ ਤਾਕਤ ਤੁਸੀਂ ਵਿਖਾਓ ਮੈਂ ਤਾਂ ਤੁਹਾਨੂੰ ਵਿਖਾਈ ਜਾਂਦਾ ਤੂੰ ਲਾ ਜਾ ਤੈਨੂੰ ਕੋਈ ਵਿਖਾ ਮੈਨੂੰ ਆਪਦੀ ਕਰਾਮਾਤ ਆਪਣੇ ਗੜ ਆ ਕੇ ਕਰੋ ਆਪਣੇ ਗੜ ਕਿਵੇਂ ਆਖੀ ਕਰ ਲੈ ਸਾਰੇ ਭਾਈ ਜਲੰਧਰੀਏ ਸਾਹ ਮਦ ਵੜੋ ਆਪਦੀ ਮਦਦ ਕੀ ਜਲੰਧਰ ਦੇ ਨਾਲ ਜੋ ਪਾਈ ਰਾਜੇ ਸੰਗੇ ਵਿਆਹ ਪਾਈ ਰਿਆਸਤਾਂ ਛੁੱਟੀਆਂ ਉਹ ਸਾਰੀਆਂ ਆਪਦੀ ਮਦਦ ਲਿਆ ਸਦ ਲੈ ਸਾਰਿਆਂ ਜਲੰਧਰੀਆਂ ਨੂੰ ਪੰਜ ਭਜੰਗੇ ਤੁਮ ਲੈ ਮਾਰ ਮੇਰੇ ਪੰਜ ਸਿੰਘ ਆਉਣਗੇ ਸਿਰਫ ਔਰ ਤੁਹਾਨੂੰ ਮਾਰ ਲੈਣਗੇ ਸਾਰਿਆਂ ਨੂੰ ਕਿਲੇ ਫਤਿਹ ਕਰ ਲੈਣਗੇ ਤੁਮ ਛੱਡ ਕਰ ਜਾਓ ਭਾਰ ਸ਼ਰਤ ਇਹ ਹੋਈ ਕਿ ਜੇ ਤੁਹਾਡੇ ਕਿਲੇ ਮਾਰ ਲੈਣ ਮੇਰੇ ਸਿੰਘ ਜਾ ਕੇ ਪੰਜ ਸਿੰਘ ਹੀ ਫਤਿਹ ਕਰ ਲੈਣ
ਵੀ ਤੁਹਾਡਾ ਕੋਈ ਅਧਿਕਾਰ ਨਹੀਂ ਰਾਜ ਕਰਨ ਦਾ ਪਹਾੜ ਛੱਡ ਕੇ ਤੁਰ ਜਾਓ ਇੱਥੋਂ ਨਿਕਲ ਜਾਓ ਕਿਸੇ ਹੋਰ ਪਾਸੇ ਮਰੋ ਸੁਣਾਏ ਜੇ ਮੇਰੇ ਪੰਜ ਸਿੰਘਾਂ ਤੋਂ ਤੁਸੀਂ ਨਾ ਮਾਰ ਖਾ ਸਕੋ ਬਚ ਰਵੋ ਤਗੜੇ ਰਹੋ ਪਰਬਤਨ ਤੋਂ ਛੱਡ ਜਾਏ ਮੈਂ ਪਰਬਤ ਪਹਾੜ ਛੱਡ ਦੂੰਗਾ ਤੁਸੀਂ ਸੁਖੀ ਰਹੋ ਤੇ ਮੈਂ ਉੱਤੇ ਆਉਂਦਾ ਨੀ ਪਹਾੜਾਂ ਤੇ ਤੁਹਾਡੇ ਜੋ ਮੰਗੋ ਸੋ ਦਿਓ ਮੈਂ ਤਾਏ ਬਾਕੀ ਹੈ ਜੋ ਮੰਗ ਰੱਖੋਗੇ ਜੋ ਮੈਥੋਂ ਮੰਗੋਗੇ ਉਹ ਵੀ ਮੈਂ ਤੁਹਾਨੂੰ ਦੇ ਦੇਵਾਂਗਾ ਤਗੜੇ ਹੋ ਜੋ ਇੰਤਜ਼ਾਮ ਕਰ ਲਓ ਇਮਾਮ ਸੋ ਤੁਮ ਲੈ ਉਠਹਿਰਾਏ ਇਉਂ ਕਰਕੇ ਦੀਵਾਨ ਦੇ ਵਿੱਚੋਂ ਉੱਠਿਆ ਸਾਰੇ ਰਾਜੇ ਇਹ ਸੁਣ ਕੇ ਬਚਨ ਸੰਦੇ ਬਹਾਦਰ ਦੇ ਸੌ ਕੈਲੂਰੀਆਂ ਸੋ ਕੀਆ ਕੈਲੂਰੀਆਂ ਨੇ ਇੰਤਜ਼ਾਮ ਕੀਤਾ ਕਿ ਅਸੀਂ ਬੰਦੇ ਦੇ ਚੱਕਰ ਵਾਸਤੇ ਪ੍ਰਬੰਧ ਕਰੀਏ ਤਾਂ ਰਾਜੇ ਸਾਰੇ ਆਪਣੇ ਕਿਲੇ ਕੋਟ ਜਿਹੜੇ ਸਨ ਉਹ ਇਉਂ ਭਾਵ ਆਖੀ ਕਰਨ ਲੱਗੇ ਉਨ੍ਹਾਂ ਵਿਚ ਫੌਜਾਂ ਜਮ੍ਹਾਂ ਕਰਨ ਲੱਗੇ ਇੰਤਜ਼ਾਮ ਕਰਨ ਲੱਗੇ ਖਾਈਆਂ ਖੋਈਆਂ ਸਭ ਪ੍ਰਬੰਧ ਕਰਨ ਲੱਗੇ ਜਿਵੇਂ ਕਿਲ੍ਹਾ ਫਤਿਹ ਨਾ ਹੋ ਸਕੇ ਲੜਕਾ ਨਾ ਔਰ ਤਰਾ ਕੇ ਲਿਆ